मैडम मास्क लहराता हुआ तिरंगा इस बात का प्रतीक है कि आज हम अपनी आजादी की 75वीं बरसगांठ पंजाब पुलिस होमगार्ड्स के बाद डीएवी रिपोर्टर के बाद मैडम राजविंदर कौर जूनियर डिवीजन सिविल जज पीसीएस एरी साहब दे उन्होंने हमदार उन्होंने आए एमसी साथी महत्वपूर्ण इन्होंने दिन रात मेहनत करके एडमिनिस्ट्रेशन के नाल अज तुसी इस खूबसूरत ग्राउंड का नजारा ले रहे हो ये सारा उन्होंने मेहनत का सदका है और समुची परेड का जो श्रेय है नेशनल कॉलेज गर्ल्स प्लाटून कमांडर इंचार्ज लेफ्टिनेंट सुनीता देवी सरदार रविंदर सिंह मल्च नूं जांदा है जिन्हां ने मैडम नाल मिल के इस पूरे कार्यक्रम नूं सही मोड़ पर अंजाम दिता है स्वागत है इस बड़े ही शुभ ते इतिहासिक दिहाड़े ते मैं आप सब नूं 75वें स्वतंत्रता दिवस दी बहुत बहुत बधाई मुबारकबाद देंदी हां आज इस शुभ दिहाड़े ते मैं उन्हां शहीदां दी शहादत नूं सलाम करदी हां जिन्हां दीआं शहादतां सदका साडा देश 15 अगस्त सन 1947 दे विच आजाद होया शहीद आजम भगत सिंह राजगुरु सुखदेव करतार सिंह सराभा शहीद मदन लाल ढींगरा लाला लाजपत राय अते होर आजादी गुलाटियों ने खून पसीने दे नाल ए आजादी लई अज इस शुभ दिहाड़े ते मैं सलाम करदी हां साडे देश दे मिलिट्री पारा मिलिट्री अते पुलिस फोर्सेस दा जो साडे देश दे बॉर्डर्स ते अते साडे देश दे विच ए स्वतंत्रता नूं कायम रखण दे लई दिन रात ड्यूटी करदे ने जिन्हां ने साडे देश के लिए बहुत सारे बलिदान दिते अज देश COVID-19 पेंडेमिक दे विच है COVID-19 पेंडेमिक नूं देखदे हुए असी अज दा स्वतंत्रता दिवस कोविड गाइडलाइंस दे इंस्ट्रक्शंस दे नाल बड़े सादे ढंग दे नाल मना रहे इस चैलेंजिंग टाइम दे विच पंजाब सरकार वालों पंजाब सूबे नूं बचाउण दे लई वख-वख कोविड केयर सेंटर खोले दे L2 L1 फैसिलिटीज दा इंतजाम कीता गया फ्री मिशन फतेह किट्स जिहड़ियां ने ओह सारे कोविड पेशेंट्स नूं दित्तियां गईआं डॉक्टर्स दी रिक्रूटमेंट कीती गई अते अज इस दिहाड़े ते इस शुभ दिहाड़े ते ਮੈਨੂੰ ਇਹ ਦੱਸਣ ਲੱਗੇ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਅਸੀਂ ਕੱਲ ਹੀ ਇੱਕ ਆਕਸੀਜਨ ਪਲਾਂਟ ਜਿਹੜਾ ਹੈ 200 LPM ਦਾ ਸਿਵਲ ਹਸਪਤਾਲ ਮਕੋਦਰ ਦੇ ਵਿਖੇ ਕਮਿਸ਼ਨ ਕੀਤਾ ਹੈ ਜਿਹਦੇ ਨਾਲ ਵੈਂਟੀਲੇਟਰ ਦੇ ਸਾਡੇ 30-35 ਬੈੱਡ ਜਿਹੜੇ ਨੇ ਉਹ ਆਰਾਮ ਨਾਲ ਅਸੀਂ ਮੈਨੇਜ ਕਰ ਸਕਦੇ ਹਾਂ
इस बारे लंघिया उथे पंजाब सरकार ने अपने वालों पंजाब तरक्की दी लीह ते लेके जाण दे लई नवीआं मलांगां वी पट्टीआं। जे असी गल करिए किसानां दे खेतर दी तां कर्जा माफी स्कीम जो नैचुरल खराबा हो जांदा है उहदा 8000 प्रति एकड़ तों वधा के 12000 प्रति एकड़ कीता गया। किसानी दे नाल इंडस्ट्रियल खेतर दे विच एमओयू साइन कीते गए, सबसिडीज दित्तियां गईआं। ਜਿਵੇਂ ਗੱਲ ਕਰਾਂ ਸੋਸ਼ਲ ਸਿਕਿਉਰਿਟੀ ਸੈਕਟਰ ਦੀ ਤਾਂ ਵਿਡੋ ਪੈਨਸ਼ਨ, ਡਿਸੇਬਲਡ ਪੈਨਸ਼ਨ, ਆਟਾ ਦਾਲ ਸਕੀਮ। ਐਜੂਕੇਸ਼ਨ ਸੈਕਟਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਅੰਦਰ 15 ਨਵੇਂ ਡਿਗਰੀ ਕਾਲਜ ਜਿਹੜੇ ਨੇ ਉਹ ਖੋਲ੍ਹੇ ਜਾਣਗੇ। ਇੱਕ ਨਵੀਂ ਆਨਲਾਈਨ ਟ੍ਰਾਂਸਫਰ ਪਾਲਿਸੀ ਦੀ ਸ਼ੁਰੂਆਤ ਕੀਤੀ ਗਈ ਤੇ ਅੱਜ ਇਸ ਦਿਹਾੜੇ ਤੇ, ਅੱਜ ਇਸ ਮੌਕੇ ਤੇ, ਇਸ ਸ਼ੁਭ ਅਵਸਰ ਤੇ ਮੈਨੂੰ ਦੱਸਣ ਲੱਗੇ ਬੜੀ ਖੁਸ਼ੀ ਹੋ ਰਹੀ ਹੈ ਕਿ ਇੱਕ ਛੋਟਾ ਜਿਹਾ ਉਪਰਾਲਾ ਐਸਡੀਐਮ ਆਫਿਸ ਵੱਲੋਂ ਵੀ ਕੀਤਾ ਗਿਆ ਹੈ। ਸਨਸ਼ਾਈਨ ਕਲੱਬ ਦੇ ਨਾਲ ਅਸੀਂ 8 ਪਬਲਿਕ ਲਾਇਬ੍ਰੇਰੀਜ਼ ਜਿੱਥੇ ਕਿ ਫ੍ਰੀ ਬੁੱਕਸ ਅਸੀਂ ਬੱਚਿਆਂ ਨੂੰ ਦੇਵਾਂਗੇ, ਨਕੋਦਰ ਚ ਅਸੀਂ ਲਾਵਾਂਗੇ। ਹਰ ਪਬਲਿਕ ਜਗ੍ਹਾ ਦੇ ਉੱਤੇ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਇਸ ਉਪਰਾਲੇ ਨੂੰ ਅੱਗੇ ਹੋਰ ਲੈ ਕੇ ਜਾਈਏ। ਜਿੱਥੇ ਕਿ ਹਰ ਖੇਤਰ ਦੇ ਵਿੱਚ ਅਸੀਂ ਡਿਵੈਲਪਮੈਂਟ ਕੀਤੀ, ਬੇਸ਼ੱਕ ਉਹ ਐਗਰੀਕਲਚਰ ਹੋਵੇ, ਇੰਡਸਟਰੀਅਲ ਖੇਤਰ ਹੋਵੇ, ਸੋਸ਼ਲ ਸੈਕਟਰ ਹੋਵੇ, ਉੱਥੇ ਮੈਂ ਬੜੇ ਮਾਣ ਦੇ ਨਾਲ ਅੱਜ ਕਹਿ ਸਕਦੀ ਹੈ ਕਿ ਜਿੱਥੇ ਇੰਪਲੋਇਮੈਂਟ ਅਸੀਂ ਘਰ ਘਰ ਰੋਜ਼ਗਾਰ ਯੋਜਨਾ ਦੀ ਸ਼ੁਰੂਆਤ ਕੀਤੀ, ਇੱਕ ਸਟੇਟ ਆਫ ਆਰਟ ਅਸੀਂ ਡਿਸਟ੍ਰਿਕਟ ਬਿਊਰੋ ਆਫ ਇੰਪਲੋਇਮੈਂਟ ਜਨਰੇਸ਼ਨ ਬਾਈ ਅਸਟੈਬਲਿਸ਼ ਕੀਤੇ ਪੰਜਾਬ ਦੇ ਵਿੱਚ, ਤਾਂ ਕਿ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਮਿਲ ਸਕਣ। ਉੱਥੇ ਸਪੋਰਟਸ ਦੇ ਖੇਤਰ ਚ ਵੀ ਸਾਡੇ ਨੌਜਵਾਨਾਂ ਨੇ ਮੱਲਾਂ ਮਾਰੀਆਂ। ਸਾਨੂੰ ਬਾਹਰ ਦੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਹਾਕੀ ਦੇ ਸਿਤਾਰੇ ਜਿਹੜੇ ਨੇ ਪੰਜਾਬ ਮੈਡਲ ਲੈ ਕੇ ਆਏ। ਸੋ 5 ਪਲੇਗਰਾਊਂਡ ਜਿਹੜੇ ਨੇ ਪਰ ਬਲਾਕ ਜਿਹੜੇ ਸਾਰੇ ਪੰਜਾਬ ਦੇ ਵਿੱਚ ਬਣਾਏ ਜਾਣੇ ਸੀ ਰੂਰਲ ਸੈਕਟਰ ਦੇ ਵਿੱਚ, ਤੇ ਅੱਜ ਇਸ ਪਿਆਰੇ ਤੇ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਨਕੋਦਰ ਤੇ ਮਹਿਰਪੁਰ ਇਹ ਦੋਨੋਂ ਬਲਾਕ ਦੇ ਵਿੱਚ ਅਸੀਂ 5 ਪਲੇਗਰਾਊਂਡ ਬਣਾ ਕੇ ਤਿਆਰ ਕਰ ਚੁੱਕੇ ਹਾਂ ਜੋ ਸਾਡੇ ਨੌਜਵਾਨਾਂ ਨੂੰ, ਸਾਡੇ ਬੱਚਿਆਂ ਨੂੰ ਜਲਦ ਹੀ ਮਿਲ ਜਾਣਗੇ। ਸਪੋਰਟਸ ਇਸ ਕਰਕੇ ਵੀ ਬਹੁਤ ਇੰਪੋਰਟੈਂਟ ਹੈ ਕਿ ਸਾਡੇ ਬੱਚੇ ਜਿਹੜੇ ਹੈ ਉਹ ਨਸ਼ਿਆਂ ਦੀ ਭੈੜੀ ਬਿਮਾਰੀ ਤੋਂ ਬਚੇ ਰਹਿਣ। ਪੰਜਾਬ ਸਰਕਾਰ ਨੇ ਇਸ ਨੂੰ ਟੈਕਲ ਕਰਨ ਦੇ ਲਈ ਇੱਕ ਸਟੇਟ ਆਫ ਆਰਟ ਐਸਟੀਐਫ ਜਿਹੜਾ ਉਹਦਾ ਗਠਨ ਕੀਤਾ, ਡੀਐਫਪੀਓ ਡੈਪੋ ਨਾਮ ਦੇ ਮਿਸ਼ਨ ਦੀ ਸ਼ੁਰੂਆਤ ਕੀਤੀ, ਸਕੂਲਾਂ ਦੇ ਵਿੱਚ ਬੜੀ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਅਤੇ ਹਰ ਸੰਭਵ ਉਪਰਾਲਾ ਕੀਤਾ। ਹਰ ਜ਼ਿਲ੍ਹੇ ਦੇ ਹਰ ਸਬ ਡਿਵੀਜ਼ਨ ਦੇ ਵਿੱਚ ਔਰ ਕਲੀਨਿਕਸ ਦੀ ਸ਼ੁਰੂਆਤ ਕੀਤੀ। ਜਿੱਥੇ ਕਿ ਅਸੀਂ ਕੋਵਿਡ-19 ਪੈਂਡੇਮਿਕ ਦੇ ਨਾਲ ਲੜ ਵੀ ਰਹੇ ਹਾਂ, ਫਸਟ ਤੇ ਸੈਕਿੰਡ ਵੇਵ ਦਾ ਅਸੀਂ ਇਕੱਠੇ ਹੋ ਕੇ ਤੇ ਨਿਡਰਤਾ ਦੇ ਨਾਲ ਟੱਕਰਾ ਕੀਤਾ, ਉੱਥੇ ਮੈਂ ਆਪ ਸਭ ਨੂੰ ਅੱਜ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਹੁਣ ਅਸੀਂ ਥਰਡ ਵੇਵ ਜੇਕਰ ਆਈ ਤਾਂ ਅਸੀਂ ਇਸ ਦਾ ਇਸੇ ਤਰ੍ਹਾਂ ਇਕਜੁੱਟ ਹੋ ਕੇ ਟੱਕਰਾ ਕਰਾਂਗੇ। ਮਾਸਕ, ਸੈਨੇਟਾਈਜ਼ਰ, ਆਪਣਾ ਡਿਸਟੈਂਸ ਸਭ ਮੇਨਟੇਨ ਕਰਕੇ ਅਸੀਂ ਇਸੇ ਤਰ੍ਹਾਂ ਪ੍ਰੀਕਾਸ਼ਨਸ ਤੇ ਸਾਵਧਾਨੀਆਂ ਲੈ ਕੇ ਇਸ ਦਾ ਮਿਲ ਕੇ ਟੱਕਰਾ ਕਰਨਾ। ਵੈਕਸੀਨੇਸ਼ਨ ਅਸੀਂ ਨਹੀਂ ਭੁੱਲਣੀ, ਅਸੀਂ ਵੈਕਸੀਨੇਟ ਜਿਹੜਾ ਆਪਣੇ ਆਪ ਨੂੰ ਜ਼ਰੂਰ ਕਰਾਉਣਾ ਹੈ, ਫਸਟ ਤੇ ਸੈਕਿੰਡ ਡੋਜ਼ ਦੋਨੋਂ। ਉੱਥੇ ਮੈਂ ਆਪ ਸਭ ਨੂੰ ਅੱਜ ਇਹ ਬੇਨਤੀ ਵੀ ਕਰੂੰਗੀ ਕਿ ਭਾਈਚਾਰਕ ਸਾਂਝ, ਪ੍ਰੇਮ, ਪਿਆਰ ਹਮੇਸ਼ਾ ਅਸੀਂ ਆਪਸ ਦੇ ਵਿੱਚ ਬਣਾ ਕੇ ਰੱਖਣਾ ਹੈ, ਤਾਂ ਕਿ ਅਸੀਂ ਪੰਜਾਬ ਨੂੰ, ਸੂਬੇ ਨੂੰ ਤੇ ਸਾਡੇ ਦੇਸ਼ ਨੂੰ ਨਵੀਆਂ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾ ਸਕੀਏ। ਇਸ ਦੇ ਨਾਲ ਹੀ ਮੈਂ ਆਪ ਸਭ ਨੂੰ ਇੱਕ ਵਾਰ ਫਿਰ ਅੱਜ ਦੇ ਇਸ ਆਜ਼ਾਦੀ ਦਿਵਸ ਤੇ, ਸੁਤੰਤਰਤਾ ਦਿਵਸ ਤੇ ਬਹੁਤ